ਆ ਗਈ ਭਾਬੀ ਰਣਜੀਤ ਕੌਰ ਚੁੰਮਿਆਂ ਵਾਲੀ ਨਵੀਂ ਰੈਸਪੀ ਲੈ ਕੇ ਰਸੋਈ ਘਰ ਦੇ ਵਿੱਚ ਅੱਜ ਤੁਹਾਨੂੰ ਬਣਾਉਣਾ ਸਿਖਾਊਗੀ। ਅਰਬੀ ਕਿੱਦਾਂ ਬਣਦੀ ਤਰੀ ਵਾਲੀ, ਠੀਕ ਹੈ ਨਾ। ਆ ਦੇਖੋ ਅੱਧਾ ਕਿਲੋ ਆਪਾਂ ਅਰਬੀ ਲੈ ਕੇ ਆਂਦੀ, ਇਹਨੂੰ ਧੋਤਾ ਸਮਾਰਿਆ ਤੇ ਲੰਬੀ ਲੰਬੀ ਕੱਟਣੀ ਆ, ਠੀਕ ਹੈ ਨਾ। ਪਿਆਜ਼, ਹਰੀਆਂ ਮਿਰਚਾਂ, ਅਦਰਕ, ਲਸਣ, ਠੀਕ ਹੈ ਨਾ। ਤੇ ਆਪਾਂ ਪਾਉਣ ਲੱਗੇ ਆ 2 ਕੜਛੀਆਂ ਆਪਾਂ ਪਾਈਆਂ ਤੇਲ ਦੀਆਂ, ਸਰੋਂ ਦੀਆਂ, ਠੀਕ ਹੈ ਨਾ। ਆ ਪਾਤਾ ਆਪਾਂ ਜੀਰਾ। ਲਓ ਜੀ ਆਪਾਂ ਲੈ ਕੇ ਆਂਦੀ ਆ ਸਰੋਂ ਪੀਸੀ ਹੋਈ, ਠੀਕ ਹੈ ਨਾ। ਤੇ 2 ਚਮਚੇ ਪਾਉਣੇ ਆਪਾਂ ਸਰੋਂ ਦੇ, 1 ਤੇ 2, ਠੀਕ ਹੈ ਨਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ ਆਪਾਂ। ਤੇ ਮੁੜ ਕੇ ਪਾਉਣੇ ਆਪਾਂ ਨੂਣ, ਤੇ ਆ ਪਾਤਾ ਆਪਾਂ ਨੂਣ ਆਪਣੇ ਹਿਸਾਬ ਨਾਲ ਪਾ ਲਿਓ, ਠੀਕ ਹੈ ਨਾ। ਤੇ ਆ ਪਾਤੀਆਂ ਆਪਾਂ ਲਾਲ ਮਿਰਚਾਂ ਤੇ ਗਰਮ ਮਸਾਲਾ ਤੇ ਹਲਦੀ। ਜਿਹਦਾ ਹੋਇਆ ਨਹੀਂ ਵਿਆਹ ਉਹਦਾ ਹੋ ਜਾਊਗਾ ਜਲਦੀ, ਠੀਕ ਹੈ ਨਾ। ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਵਾ ਆਪਾਂ। ਤੇ ਫਿਰ ਆਪਾਂ, ਠੀਕ ਹੈ ਨਾ, ਤੜਕੇ ਦੇ ਵਿੱਚ ਪਾਉਣਾ ਵਾ ਪਹਿਲਾਂ ਘੋਲ ਬਣਾਉਣਾ ਵਾ ਪਾਣੀ ਦੇ ਵਿੱਚ। ਆ ਜੇ ਘੋਲ ਤਾਂ ਬਣਾਤਾ, ਉਹਨਾਂ ਨੇ ਦੱਸ ਦਿੱਤਾ ਵੀ ਘੋਲ ਬਣਾਉਣਾ ਵਾ। ਆ ਦੇ ਥੋੜਾ ਜਿਹਾ ਪਾਣੀ, 2 ਚਮਚੇ ਪਾਏ ਆਪਾਂ। ਤੇ ਆ ਦੇਖ ਲਓ ਇਹਦਾ, ਇਹ ਲਓ ਪਾਣੀ ਚੰਗੀ ਤਰ੍ਹਾਂ ਪਕਾਵੋ, ਠੀਕ ਆ ਨਾ। ਲਓ ਜਦੋਂ ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਗਿਆ, ਠੀਕ ਹੈ ਨਾ। ਫਿਰ ਪਾਉਣੀ ਆਪਾਂ ਅਰਬੀ ਤੇ ਲਸਣ, ਪਿਆਜ਼, ਹਰੀਆਂ ਮਿਰਚਾਂ ਤੇ ਟਮਾਟਰ। ਤੁਹਾਡੀ ਮਰਜ਼ੀ ਆ, ਪਾਉਣਾ ਤਾਂ ਪਾ ਲਿਓ, ਨਹੀਂ ਪਾਉਣਾ ਤਾਂ ਨਾ ਪਾਇਓ। ਆਪਾਂ ਟਮਾਟਰ ਨਹੀਂ ਪਾ ਰਹੇ, ਠੀਕ ਹੈ ਨਾ। ਤੇ ਆਪਾਂ ਬਣਾਵਾਂਗੇ ਤਰੀ ਵਾਲੀ ਅਰਬੀ। ਕੀ ਬਾਤ ਹੈ, ਬੱਲੇ ਬੱਲੇ। ਅੱਜ ਭਾਬੀ ਤੁਹਾਡੇ ਲਈ ਲੈ ਕੇ ਆਈ ਆ ਤਰੀ ਵਾਲੀ ਅਰਬੀ। ਮੈਂ ਕਹਿੰਦਾ ਤੁਸੀਂ ਵੀ ਘਰੇ ਟਰਾਈ ਕਰਨੀ ਆ ਤੇ ਬਣਾਉਣੀ ਆ। ਜੇ ਕੋਈ ਮਹਿਮਾਨ ਆਉਂਦਾ ਉਹਨਾਂ ਨੂੰ ਵੀ ਖਵਾਉਣੀ ਆ ਕਿ ਨਹੀਂ, ਕਿਉਂਕਿ ਤਰੀ ਵਾਲੀ ਅਰਬੀ ਮਹਿਮਾਨ ਖਾ ਕੇ ਬਹੁਤ ਖੁਸ਼ ਨੇ। ਤੇ ਕਈ ਨਹੀਂ ਖਾਂਦੇ ਹੋਣੇ, ਚਲੋ ਉਹਨਾਂ ਦੀ ਸੁੱਕੀ ਬਣਾ ਲਿਆ ਕਰੋ, ਕਿਉਂ ਬਈ। ਬੱਲੇ ਬੱਲੇ। ਗੱਲ ਮੁੱਕੀ ਨਾ ਸੱਜਣ ਨਾਲ ਮੇਰੀ, ਗੱਲ ਮੁੱਕੀ ਨਾ ਸੱਜਣ ਨਾਲ ਮੇਰੀ। ਰੱਬਾ ਵੇ ਤੇਰੀ ਰਾਤ ਮੁੱਕ ਗਈ, ਰਾਤ ਮੁੱਕ ਗਈ। ਕੀ ਕਰਨੀ ਖੁਦਾਈ ਅਸਾਂ ਤੇਰੀ। ਰੱਬਾ ਵੇ ਤੇਰੀ ਰਾਤ ਮੁੱਕ ਗਈ। ਲਓ ਜੀ ਅੱਜ ਤੁਹਾਡੇ ਲਈ ਭਾਬੀ ਸਪੈਸ਼ਲ ਲੈ ਕੇ ਆਈ ਹੈ ਨਵੀਂ ਰੈਸਪੀ ਤਰੀ ਵਾਲੀ ਅਰਬੀ। ਔਰ ਤਰੀ ਵਾਲੀ ਅਰਬੀ ਇਹ ਨਹੀਂ ਹੈ ਵੀ ਕੋਈ ਬਣਾਉਂਦਾ ਨਹੀਂ ਹੋਊਗਾ, ਬਣਾਉਂਦੇ ਹੋਣਗੇ। ਜਿਹੜੀ ਅਸੀਂ ਬਣਾ ਰਹੇ ਆ ਇਹ ਕੋਈ ਸਪੈਸ਼ਲ ਆ ਕਿ ਨਹੀਂ। ਹਾਂਜੀ ਹਾਂ, ਜਿਸ ਤਰ੍ਹਾਂ ਕਿ ਭਾਬੀ ਨੇ ਗੋਭੀ ਆਂਡਾ ਬਣਾਇਆ ਸੀ, ਕਿੰਨੀ ਵੀਡੀਓ ਚੱਲੀ ਹੋ ਕਿ ਨਹੀਂ। ਹਾਂਜੀ। ਔਰ ਉਸ ਤੋਂ ਬਾਅਦ ਆਪਾਂ ਤਰੀ ਵਾਲੇ ਪਰੌਂਠੇ ਬਣਾਏ। ਲਓ ਜਿਹੜਾ ਆਪਾਂ ਮਸਾਲਾ ਪਾਇਆ ਵਾ ਲਾਲ ਹੋ ਗਿਆ ਮਸਾਲਾ ਆਪਣਾ, ਤੇ ਠੀਕ ਹੈ ਨਾ। ਆ ਪਾਤੀ ਆਪਾਂ ਅਰਬੀ, ਲਓ ਜੀ। ਤੇ ਆ ਪਾਤੇ ਪਿਆਜ਼, ਲਸਣ, ਹਰੀਆਂ ਮਿਰਚਾਂ, ਠੀਕ ਹੈ ਨਾ। ਤੇ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਵਾ, ਠੀਕ ਹੈ ਨਾ। ਤੇ ਲਓ ਜੀ ਇਧਰ ਦੇਖੋ ਤਾਂ, ਆਏ ਹਾਏ ਉਹਦਾ ਵੀ ਖਾਣ ਨੂੰ ਦਿਲ ਕਰਦਾ ਵਾ। ਇਹ ਖੁਸ਼ਬੂ ਕਿੰਨੀ ਸੋਹਣੀ ਆਉਂਦੀ ਹੈ ਨਾ। ਹਾਂ ਬਹੁਤ ਟੇਸਟੀ ਲੱਗੀ ਜਾਂਦੀ ਹੈ ਜਿਹੜੀ ਸਬਜ਼ੀ। ਹਾਂ ਹਜੇ ਤਾਂ ਕੱਚੀ ਅਰਬੀ ਪਾਈ ਹੈ, ਜਦੋਂ ਪੱਕ ਗਈ ਤਾਂ ਬੱਲੇ ਬੱਲੇ ਹੋ ਜਾਣੀ ਹੈ ਕਿ ਨਹੀਂ। ਹਾਂਜੀ ਹਾਂ, ਜਦੋਂ ਚੌਲਾਂ ਦੇ ਵਿੱਚ ਵੀ ਆਪਾਂ ਪਾ ਕੇ ਖਾ ਸਕਦੇ ਹਾਂ ਤਰੀ ਵਾਲੀ ਅਰਬੀ ਕਿ ਨਹੀਂ। ਰੋਟੀ ਨਾਲ ਵੀ ਖਾ ਸਕਦੇ ਆ। ਹਾਂ ਭਾਬੀ ਨੇ ਚਾਹੇ ਤਾਂ ਪੂੜੀਆਂ ਨਾਲ ਵੀ ਖਾ ਲੂਗੀ ਇਹਦਾ। ਜਾਂ ਤੁਹਾਡੀ ਅਰਬੀ ਦੀ ਸਬਜ਼ੀ ਬਚ ਗਈ, ਉਹਦੇ ਪਰੌਂਠੇ ਵੀ ਬਣਾ ਸਕਦੇ ਤੁਸੀਂ ਕੱਲ ਨੂੰ। ਅੱਛਾ, ਹਾਂਜੀ। ਅਰਬੀ ਵਾਲੇ ਪਰੌਂਠੇ, ਅਰਬੀ ਵਾਲੇ ਪਕੌੜੇ, ਹੈ ਨਾ। ਹਾਂਜੀ। ਔਰ ਬੱਚਿਆਂ ਨੂੰ ਅਰਬੀ ਖਾਣੀ ਬਹੁਤ ਪਸੰਦ ਆ ਕਿ ਨਹੀਂ। ਹਾਂਜੀ। ਉਹ ਬੱਲੇ ਬੱਲੇ ਕੇ ਭਾਬੀ ਸਾਡੀ ਨੱਚਦੀ ਵੀਰੇ, ਸਾਵਾ ਸਾਵਾ ਕੇ ਭਾਬੀ ਸਾਡੀ ਨੱਚਦੀ ਵੀਰੇ। ਇਹਦੇ ਦਿਓਰ ਦਾ ਵਿਆਹ ਮੈਂ ਕਿਆ ਆਇਆ, ਭਾਬੀ ਸਾਡੀ ਨੱਚਦੀ ਵੀਰੇ। ਆ ਬੱਲੇ ਬੱਲੇ। ਇਹ ਤੂੰ ਕੋਲਗੇਟ ਕਿਹੜੀ ਕਰਦੀ ਨੀ, ਤੇਰੇ ਦੰਦ ਬੜੇ ਚਿੱਟੇ ਆ। ਹਾਏ ਜੀ ਕਿੰਨੇ ਚਿੱਟੇ ਆ ਦੰਦ ਮੇਰੇ। ਉਹ ਦੰਦ ਬੜੇ ਚਿੱਟੇ ਆ ਤੇਰੇ ਜੀ। ਹਾਂ। ਚੁੱਪ ਕਰ ਜੋ, ਮੇਰੇ ਦੰਦਾਂ ਨੂੰ ਨਜ਼ਰ ਨਾ ਲਾ ਦਿਓ ਕਿਤੇ। ਅੱਛਾ, ਚਿੱਟੇ ਦੰਦ ਹੱਸਣੋਂ ਨੀ ਓ ਰਹਿੰਦੇ, ਚਿੱਟੇ ਦੰਦ ਹੱਸਣੋਂ ਨੀ ਓ ਰਹਿੰਦੇ। ਕਿ ਲੋਕੀ ਭੈੜੇ ਸੱਕ ਕਰਦੇ ਹੋਏ, ਕਿ ਲੋਕੀ ਭੈੜੇ ਸੱਕ ਕਰਦੇ। ਆ ਗਈ ਰੁੱਤ ਸੌਣ ਦੀ, ਆ ਗਈ ਪੀਂਗਾ ਪਾਉਣ ਦੀ ਹਾਣੀਆਂ। ਆ ਜਾ ਤੂੰ ਮੈਨੂੰ ਅੜੀਕਾਂ ਤੇਰੀਆਂ। ਲਓ ਜੀ, ਹਾਣੀ ਵਿਚਾਰਾ ਪਰਦੇਸ ਗਿਆ ਸੀ, ਉਹਨੂੰ ਡੀਕਦੀ ਸੀ ਕਿ ਨਹੀਂ ਵੀ ਸਾਉਣ ਦਾ ਮਹੀਨਾ ਆ ਗਿਆ, ਨਾਲ ਤਾਂ ਮੈਨੂੰ ਕਿਤੇ ਘੁਮਾ ਫਿਰਾ ਕੇ ਲੈ ਕੇ ਆਊਗਾ ਕਿ ਨਹੀਂ, ਤੇ ਨਾਲੇ ਮੈਨੂੰ ਵਧੀਆ ਵਧੀਆ ਚੀਜ਼ਾਂ ਖਵਾਊਗਾ, ਗੋਲ ਗੱਪੇ ਖਵਾਊਗਾ ਕਿ ਨਹੀਂ, ਖਰੀਦ ਕੇ ਅੰਬ ਖਵਾਊਗਾ, ਖਰਬੂਜੇ ਖਵਾਊਗਾ, ਭਾਬੀ ਦੇ ਚੁੰਮੇ ਵੀ ਦਵਾਊਗਾ। ਜੀ ਚੁੱਪ ਕਰੋ, ਠੀਕ ਹੈ ਨਾ। ਮੈਂ ਅਰਬੀ ਢੱਕ ਦੇਵਾਂ, ਤੇ ਆ ਢੱਕ ਦਿੱਤੀ ਅਰਬੀ, ਕਿਤੇ ਨਿਕਲ ਕੇ ਭੱਜ ਨਾ ਜਾਵੇ ਬਾਹਰ।
ਕੀ? ਅਰਬੀ ਅੱਛਾ ਭੱਜ ਵੀ ਜਾਂਦੀ ਆ, ਭੱਜ ਜਾਂਦੀ ਹੈ ਨਿਕਲ ਕੇ ਪਤੀਲੇ ਚੋਂ ਬਾਹਰ। ਸੱਚੀ ਗੱਲ ਆ। ਹਾਂਜੀ ਨਾ ਵੀ ਨਾ ਅਰਬੀ ਭੱਜਣ ਨਹੀਂ ਦੇਣੀ ਹੈਗੀ, ਇਹ ਉਹਦੇ ਵਿੱਚ ਹੀ ਰੱਖਣੀ ਆ। ਲਓ ਜੀ ਦੇਖੋ ਇੱਧਰ ਕਰਾਂ, ਠੀਕ ਹੈ ਨਾ। ਤੇ ਇੱਕ ਗਲਾਸ ਸਟੀਲ ਦਾ ਪਾਉਣਾ ਵੱਡਾ ਭਰ ਕੇ, ਤੇ ਲਓ ਜੀ, ਤੇ ਹਲਾਉਂਦੇ ਰਹੋ ਕਿਤੇ ਅਰਬੀ ਨੂੰ, ਠੀਕ ਹੈ ਨਾ, ਥੱਲੇ ਨਾ ਲੱਗ ਜਾਵੇ ਕਿਤੇ। ਆ ਦੇਖ ਲਓ। ਚਲੋ ਜੀ ਸ਼ੁਭ ਪਰੇ ਹੋ ਜਾ ਕੇ ਢੱਕ ਦੇਣ ਤੇ ਮੈਨੂੰ ਅਰਬੀ ਨੂੰ। ਚੱਲ ਵੀ ਨਹੀਂ ਮੇਰੇ ਕਹਿਣ ਤੇ ਅੱਧਾ ਗਲਾਸ ਹੋਰ ਪਾ ਦੇ। ਅੱਧਾ ਗਲਾਸ ਹੋਰ ਪਾ ਦਾਂ। ਪਾ ਦੇ। ਦੇਖ ਲਓ ਜੀ। ਨਹੀਂ ਚੌਲਾਂ ਨਾਲ ਖਾ ਲਾਂਗੇ ਆਪਾਂ ਤਰੀ ਵਾਲੀ ਅਰਬੀ। ਹਜੇ ਆਪਾਂ ਤੁਹਾਨੂੰ ਤਰੀ ਵਾਲੀ ਭਿੰਡੀ ਵੀ ਸਿਖਾਉਣੀ ਆ, ਹਨਾ ਕਿ ਨਹੀਂ? ਤੇ ਮੇਰੀ ਗੱਲ ਸੁਣੋ, ਹਾਂ। ਇੱਕ ਬਾਲਟੀ ਨਾ ਪਾ ਦਾਂ ਸਟੀਲ ਦੀ ਭਰ ਕੇ। ਉਹ ਪਾ ਦੇ, ਆਦੇ ਬੁੜੇ ਨੂੰ ਭੇਜ ਦੀ ਕਿਉਂ ਵੀ, ਹਾਂ ਉਹ ਵੀ ਖਾ ਲੂਗਾ ਵਿਚਾਰਾ। ਆ ਲਓ ਜੀ ਅੱਧਾ ਗਲਾਸ ਹੋਰ ਪਾ ਦਾਂ ਪਾਣੀ ਦਾ ਆਪਾਂ, ਠੀਕ ਹੈ ਨਾ। ਹਾਂਜੀ ਹਾਂਜੀ। ਜੇ ਆਪਣੇ ਤਾਂ ਨਾ ਖਾਧੀ ਜਾਈ ਨਾ, ਆਪਾਂ ਤੁਹਾਡੇ ਸਾਰੇ ਵੀਰੇ ਨੂੰ ਖਵਾ ਦੇਣੀ ਅਰਬੀ, ਠੀਕ ਹੈ ਨਾ, ਤਰੀ ਵਾਲੀ। ਤਾਂ ਮੈਂ ਤਾਂ ਖਾਈ ਲੈਣੀ ਹੈ, ਕੋਈ ਗੱਲ ਨਹੀਂ। ਮੈਂ ਤਾਂ ਜਿਹੋ ਜਿਹਾ ਮਿਲ ਗਿਆ ਉਹ ਜਿਹਾ ਖਾ ਲੈਣਾ ਮੈਂ। ਚਾਹੇ ਕੋਈ ਮੈਨੂੰ ਨਮਕ ਨਾਲ ਰੋਟੀ ਦੇ ਦੇਵੇ, ਆਪਾਂ ਤਾਂ ਨਮਕ ਨਾਲ ਖਾਣੀ ਆ। ਹਾਂਜੀ। ਔਰ ਮੇਰੇ ਮਾਪੇ ਨੇ ਹੀ ਮੈਨੂੰ ਸਿਖਾਇਆ ਵਾ ਵੀ ਪੁੱਤ ਰੋਟੀ ਖਾਣ ਲੱਗੇ ਨਗੋਚ ਨਹੀਂ ਕੱਢਣੀ ਹੈਗੀ, ਕਿ ਹਾਂਜੀ। ਨਹੀਂ? ਜੈਸਾ ਮਿਲੇ ਵੈਸਾ ਖਾ ਲੋ, ਕਿ ਨਹੀਂ? ਆਪਣੀ ਅਰਬੀ ਬਣ ਕੇ ਤਿਆਰ ਹੋ ਗਈ ਹੈ ਤਰੀ ਵਾਲੀ, ਠੀਕ ਹੈ ਨਾ। ਤੇ ਹੁਣ ਪਾ ਦਈਏ ਆਪਾਂ ਧਨੀਆ। ਲਓ ਜੀ ਦੇਖੋ ਇਹ ਤੂੰ ਸਾਫ ਤਾਂ ਹੀ ਪਾਦਾ, ਧਨੀਆ ਕੱਟਿਆ ਨਹੀਂ ਹੈਗਾ ਜੀ। ਕੀ ਹੋ ਗਿਆ? ਚੱਲ ਪਾਗਲ ਜੀ ਨਾ ਹੋਵੇ। ਹਾਂ, ਆ ਦੇਖ ਲੈ ਸਿਵੂ ਕਹੇ ਜੀ ਮੰਮੀ ਤੇਰੀ ਅਕਲ ਨਹੀਂ ਹੈਗੀ, ਚੱਕ ਕੇ ਸਾਫ ਤਾਂ ਹੀ ਪਾ ਦਿੱਤਾ ਧਨੀਆ। ਜੀ ਕੱਟ ਕੇ ਕੌਣ ਪਾਉਂਦਾ ਵਾ? ਸਾਰੇ ਸਾਬਤਾ ਪਾਉਂਦੇ ਧਨੀਆ। ਤੇਰਾ ਬੁੜਾ ਪਾਉਂਦਾ, ਤੇਰੀ ਬੁੜੀ ਪਾਉਂਦੇ ਹੋਣੇ ਆ, ਸਾਡੇ ਨਹੀਂ ਕੋਈ ਪਾਉਂਦਾ ਇਦਾਂ। ਹਾਂ ਦੇਖੋ ਕਿੱਦਾਂ ਪਾਦਾ ਧਨੀਆ ਨੇ। ਨਨਾਨੋ ਮੇਰੀ ਓ ਦਿਓਰੋ ਮੇਰੇ ਓ, ਠੀਕ ਹੈ ਨਾ। ਕਮੈਂਟਾਂ ਦੇ ਵਿੱਚ ਦੱਸਿਓ ਧਨੀਆ ਕੱਟ ਕੇ ਪਾਉਂਦਾ ਕਿ ਸਾਬਤਾ ਪਾਉਂਦੇ ਆ। ਹਾਂ ਉਹ ਤੇਰੇ ਵਾਂਗੂ ਕਮਲੇ ਨਹੀਂ ਹੈਗੇ ਜਿੱਦਾਂ ਤੂੰ ਧਨੀਆ ਚੱਕ ਕੇ ਪਾਉਣੀ ਆ। ਜੀ ਚੁੱਪ ਕਰੋ। ਹਾਂ ਹਾਂ ਇੰਨੀ ਅਕਲ ਆ, ਦੇਖੋ ਇਹਨੂੰ ਕਿੰਨੀ ਅਕਲ ਆ। ਇਹ ਨਹੀਂ ਸਬਜ਼ੀ ਕਿੰਨੀ ਕਿਤੇ ਸਵਾਦ ਬਣੀ ਆ। ਚੱਕ ਕੇ ਸਾਫ ਤਾਂ ਧਨੀਆ ਪਾ ਦਿੱਤਾ। ਟੇਸਟੀ ਵਾਲੀ ਸਬਜ਼ੀ। ਬਹੁਤ ਟੇਸਟੀ ਬਣੀ ਆ, ਠੀਕ ਹੈ ਅੱਛਾ ਨਾ। ਧਨੀਆ ਪਾ ਕੇ ਸਾਫ ਤਾਂ। ਹਾਂਜੀ ਲਓ ਜੀ ਲਓ ਜੀ। ਠੇਕੇ ਤੋਂ ਬੋਤਲ ਲਿਆਈਏ, ਪੀ ਕੇ ਗਲੀ ਚੜਾਉਣਾ ਪਾਈਏ। ਠੇਕੇ ਤੋਂ ਬੋਤਲ ਲਿਆਈਏ, ਪੀ ਕੇ ਗਲੀ ਚੜਾਉਣਾ ਪਾਈਏ। ਆ ਜਾਨੀ ਭਾਬੀ ਨਾਲ ਤੇਰੇ ਡੀਜੇ ਤੇ ਭੰਗੜਾ ਪਾਈਏ। ਆ ਜਾਨੀ ਭਾਬੀ ਨਾਲ ਤੇਰੇ ਡੀਜੇ ਤੇ ਭੰਗੜਾ ਪਾਈਏ। ਲਓ ਜੀ ਗੈਸ ਕਰਕੇ ਆਪਾਂ ਬੰਦ, ਠੀਕ ਹੈ ਨਾ। ਅਰਬੀ ਕੱਢਦੇ ਆ ਆਪਾਂ ਡੋਂਗੇ ਦੇ ਵਿੱਚ, ਠੀਕ ਹੈ ਨਾ। ਲਓ ਜੀ ਧਿਆਨ ਨਾਲ ਕੱਢਣੀ ਆ, ਠੀਕ ਹੈ ਨਾ। ਉੱਪਰ ਨਾ ਪਾ ਕੇ ਬਹਿ ਜਾਓ। ਹਾਂ ਲਓ ਜੀ ਸਪੈਸ਼ਲ ਭਾਬੀ ਨੇ ਤਰੀ ਵਾਲੀ ਅਰਬੀ ਬਣਾ ਕੇ ਤਿਆਰ ਕਰ ਦਿੱਤੀ, ਪਰ ਇਹ ਹੈਗੀ ਆਪਣੀ ਰਸਮੀਸੀ ਸਬਜ਼ੀ ਬਣਾਈ ਆ ਔਰ ਸਪੈਸ਼ਲ। ਔਰ ਤੁਸੀਂ ਇੱਕ ਵਾਰ ਖਾਓਗੇ ਦੁਬਾਰਾ ਅਰਬੀ ਹੀ ਬਣਾਓਗੇ ਜਿੱਦਾਂ ਭਾਬੀ ਨੇ ਬਣਾਈ ਆ। ਐਸੀ ਗੱਲ ਨਹੀਂ, ਇਹ ਜਿਹੜਾ ਕੋਰਸ ਕੀਤਾ ਵਾ ਭਾਬੀ ਨੇ ਬਾਗੇ ਪੁਰਾਣੇ ਕੀਤਾ ਸਬਜ਼ੀ ਬਣਾਉਣ ਦਾ, ਇਹਦੇ ਬੁੜੇ ਨੇ ਕਰਾਇਆ, ਉਹ ਹਲਵਾਈ ਦਾ ਕੰਮ ਕਰਦਾ ਸੀ ਕਿ ਨਹੀਂ। ਔਰ ਤਰੀ ਵਾਲੇ ਸਮੋਸੇ ਵੀ ਇਹਦਾ ਬੁੜਾ ਹੀ ਬਣਾਉਂਦਾ ਸੀ। ਚਲੋ ਹੁਣ ਮੈਂ ਤਾਂ ਤੁਹਾਨੂੰ ਇਹੀ ਗੱਲ ਕਹਾਂਗਾ ਵੀ ਤੁਸੀਂ ਭਾਬੀ ਨੇ ਜਿਹੜੀ ਰੈਸਪੀ ਬਣਾਈ ਆ ਘਰੇ ਬਣਾਵੋ ਔਰ ਮਹਿਮਾਨਾਂ ਨੂੰ ਬਣਾ ਕੇ ਖਵਾਓ, ਨਾਲ ਤੁਸੀਂ ਆਪ ਖਾਵੋ। ਕਿਉਂ ਬਈ? ਹਾਂਜੀ ਕਮੈਂਟ ਵਿੱਚ ਜਰੂਰ ਦੱਸਣਾ ਕਿੱਦਾਂ ਦੀ ਲੱਗੀ ਤੁਹਾਨੂੰ ਸਬਜ਼ੀ, ਠੀਕ ਆ। ਤੇ ਸਾਰਿਆਂ ਨੂੰ ਲਵ ਯੂ। ਟਰੱਕ ਭਰ ਕੇ ਅਰਬੀ ਦਾ